उधर बर्नबी BC ਦੇ ਵਿੱਚ ਕੈਕਟਸ ਕਲੱਬ ਪਾਰਕਿੰਗ ਵਿੱਚ ਗੈਂਗਵਾਰ ਦੇ ਨਤੀਜੇ ਵਜੋਂ ਹੋਈ ਸ਼ੂਟਿੰਗ ਵਿੱਚ ਮਾਰੇ ਗਏ ਪੰਜਾਬੀ ਨੌਜਵਾਨ ਦੀ ਸ਼ਨਾਖਤ 23 ਸਾਲਾ ਜਸਕੀਰਤ ਕਾਲਕਟ ਵਜੋਂ ਹੋਈ ਹੈ। ਸਰਜੈਂਟ ਫਰੈਂਕ ਚੰਗ ਬਰਨਬੀ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਦੱਸਿਆ ਕਿ ਘਟਨਾ ਦੀ ਜਾਂਚ ਜਾਰੀ ਹੈ ਅਤੇ ਪੁਲਿਸ ਨੇ ਮਾਮਲੇ ਵਿੱਚ ਲੋਕਾਂ ਤੋਂ ਸਹਿਯੋਗ ਮੰਗਿਆ। ਇਹ ਗੋਲੀਬਾਰੀ ਮਰੀਨ ਵੇ ਅਤੇ ਬਰਨ ਰੋਡ ਤੇ ਸਥਿਤ ਕ੍ਰਾਸਿੰਗ ਮਾਲ ਦੀ ਪਾਰਕਿੰਗ ਲਾਟ ਵਿੱਚ ਚੱਲੀ, ਜਿਸ ਦੌਰਾਨ ਇੱਕ ਵਿਅਕਤੀ ਮੌਕੇ ਤੇ ਮਾਰਿਆ ਗਿਆ ਜਦੋਂ ਕਿ ਇੱਕ ਹੋਰ ਨੌਜਵਾਨ ਅਤੇ ਇੱਕ ਨੌਜਵਾਨ ਔਰਤ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਪਹੁੰਚਾਇਆ ਗਿਆ। ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਕਿਹਾ ਕਿ ਜਸਕੀਰਤ ਕਲਕਟ ਮਾਰਕੀਟ ਕ੍ਰਾਸਿੰਗ ਸ਼ਾਪਿੰਗ ਕੰਪਲੈਕਸ ਵਿੱਚ ਗੋਲੀਬਾਰੀ ਨਾਲ ਮਾਰਿਆ ਗਿਆ। ਗੋਲੀਬਾਰੀ ਦੌਰਾਨ ਮਾਰਿਆ ਗਿਆ ਜਸਕੀਰਤ ਸਰੀ ਵਿੱਚ ਜੂਨ 2019 ਵਿੱਚ ਇੱਕ ਹਮਲੇ ਦੇ ਦੋਸ਼ ਹੇਠ ਪੇਰੋਲ ਤੇ ਸੀ। ਤੁਹਾਨੂੰ ਦੱਸ ਦਈਏ ਕਿ ਅਮਰੀਕਨ ਗੈਂਗ ਦੀ ਬ੍ਰਦਰ ਕੀਪਰ ਅਤੇ ਰੈੱਡ ਸਕਾਰਪੀਓ ਕੰਗ ਗਰੁੱਪ ਨਾਲ ਖੂਨੀ ਜੰਗ 2017 ਦੀ ਚੱਲ ਰਹੀ ਹੈ। ਇਸ ਸਾਲ ਵਿੱਚ ਲਗਾਤਾਰ ਗੋਲੀਬਾਰੀ ਦੌਰਾਨ ਸਾਰੇ ਪਾਸਿਆਂ ਤੋਂ ਕਈ ਗੈਂਗਸਟਰ ਮਾਰੇ ਜਾ ਚੁੱਕੇ ਨੇ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਵੱਲੋਂ ਮਾਮਲੇ ਦੀ ਜਾਂਚ ਆਪਣੇ ਹੱਥ ਵਿੱਚ ਲੈ ਲਈ ਗਈ ਹੈ ਤੇ ਇਸ ਗੋਲੀਬਾਰੀ ਨੂੰ ਗੈਂਗ ਨਾਲ ਸੰਬੰਧਿਤ ਘਟਨਾ ਕਰਾਰ ਦਿੱਤਾ ਗਿਆ। So I'm going to confirm what everybody is probably wanting to ask. Is this gang related? Is this related to the ongoing Lower Mainland gang conflict? And the answer is yes, based on the information that we have. Who is our victim? Our victim is 23-year-old Jaskir Kelkat. I will spell that for you. Jaskeert. Last name of Kelkat. Kalkat. He was known to police. He was known to be affiliated to gang activity. And we suspect it has something to do with what happened to him last night. So last night at Burnaby's Market Crossing area, just after 8:30 p.m., shots were fired. And there were a lot of people around. It was a public area. 3 people sustained gunshot wounds, one of them being our victim, Jaskir, and a woman and a second man. The woman and the man were taken to hospital. I was told that they have severe injuries, but they are expected to survive, which is good news. It's still early in the investigation, but we believe all 3 were targeted in the shooting last night. What is happening in our region right now is completely unacceptable. We will not tolerate this. This is not who we are as Canadians. This cycle of violence must end. Everyone needs the confidence of knowing they're safe when they go shopping, visit a park, or walk on our streets. I want to assure Burnaby residents that our police, both the RCMP and its partner agencies like IHIT, are doing everything they can to put a stop to this recent escalation in violence. ਮੈਟਰੋ ਵੈਨਕੂਵਰ ਦੇ ਸਕਾਈ ਟ੍ਰੇਨ ਸਿਸਟਮ ਵਿੱਚ ਇੱਕ ਨਵੇਂ ਸੈਕਸ਼ਨ ਅਤੇ ਸਾਲਾਂ ਦੀ ਪਲੈਨਿੰਗ ਤੋਂ ਬਾਅਦ ਉਸਾਰੀ ਦਾ ਕੰਮ ਆਰੰਭਿਆ ਜਾ ਰਿਹਾ ਹੈ। ਬ੍ਰੌਡਵੇ ਸਬਵੇ ਪ੍ਰੋਜੈਕਟ ਤੇ ਕੰਮ ਆਰੰਭਿਆ ਗਿਆ। ਆਰਬਿਟਸ ਦੇ ਪੱਛਮ ਵਿੱਚ ਮਿਲੇਨੀਅਮ ਲਾਈਨ ਦੇ ਵਿੱਚ ਵਾਧੇ ਦਾ ਕੰਮ ਕੀਤਾ ਜਾ ਰਿਹਾ ਹੈ। ਇਸ $3 ਬਿਲੀਅਨ ਦੀ ਐਕਸਟੈਂਸ਼ਨ ਦੌਰਾਨ 6 ਸਟੇਸ਼ਨਸ ਦਾ ਵਾਧਾ ਕੀਤਾ ਜਾਵੇਗਾ। ਇਸ ਦੌਰਾਨ ਵੈਨਕੂਵਰ ਜਨਰਲ ਹਸਪੀਟਲ ਅਤੇ ਬ੍ਰੌਡਵੇ ਦੇ ਕੁਝ ਹੋਰ ਵਿਅਸਤ ਸੈਕਸ਼ਨ ਤੇ ਸੇਵਾ ਸ਼ੁਰੂ ਹੋਵੇਗੀ। ਇਸ ਵਿੱਚ ਵਧੇਰੇ ਉਸਾਰੀ ਅੰਡਰਗਰਾਉਂਡ ਹੋਵੇਗੀ। ਇਸ ਸਾਲ 2025 ਤੱਕ ਪੂਰਾ ਹੋਣ ਦੀ ਆਸ ਕੀਤੀ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਆਵਾਜਾਈ ਅਤੇ ਬੁਨਿਆਦੀ ਢਾਂਚੇ ਦੇ ਮੰਤਰੀ ਰੌਬ ਫਲੇਮਿੰਗ ਨੇ ਕਿਹਾ ਕਿ ਵਰਚੁਅਲ ਗਰਾਊਂਡ ਬ੍ਰੇਕਿੰਗ ਹੋਈ। ਇਹ ਪ੍ਰੋਜੈਕਟ ਸ਼ਹਿਰ ਦੀ ਵੱਧ ਰਹੀ ਆਬਾਦੀ ਨੂੰ ਅੱਗੇ ਵਧਾਉਂਦੇ ਹੋਏ ਆਵਾਜਾਈ ਭੀੜ ਘੁੰਮਣ ਦੇ ਸਮੇਂ ਹਵਾ ਪ੍ਰਦੂਸ਼ਣ ਨੂੰ ਘਟਾਉਣ ਵਿੱਚ ਸਹਾਇਤਾ ਕਰੇਗਾ। ਕੈਨੇਡਾ ਦੀ ਬੁਨਿਆਦੀ ਢਾਂਚਾ ਤੇ ਕਮਿਊਨਿਟੀਜ਼ ਮੰਤਰੀ ਕੈਥਰੀਨ ਮੈਕੈਨਾ ਨੇ ਕਿਹਾ ਕਿ ਕੈਨੇਡਾ ਦੀ ਬੁਨਿਆਦੀ ਢਾਂਚਾ ਯੋਜਨਾ ਹਜ਼ਾਰਾਂ ਪ੍ਰੋਜੈਕਟ ਵਿੱਚ ਨਿਵੇਸ਼ ਕਰਦੀ ਹੈ, ਦੇਸ਼ ਭਰ ਵਿੱਚ ਨੌਕਰੀਆਂ ਪੈਦਾ ਕਰਦੀ ਹੈ ਤੇ ਵਧੇਰੇ ਸਾਫ਼ ਸੁਥਰੇ ਭਾਈਚਾਰੇ ਦਾ ਨਿਰਮਾਣ ਕਰਦੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਇਸ ਸਾਲ ਦੇ ਪਹਿਲੇ 3 ਮਹੀਨਿਆਂ ਦੌਰਾਨ ਕੈਨੇਡਾ ਪਹੁੰਚੇ ਪ੍ਰਵਾਸੀਆਂ ਦੇ ਅੰਕੜੇ ਜਾਰੀ ਕੀਤੇ ਗਏ ਹਨ, ਜਿਸ ਦੇ ਮੁਤਾਬਿਕ 70,000 ਨਵੇਂ ਪ੍ਰਵਾਸੀਆਂ ਨੇ ਕੈਨੇਡਾ ਦੀ ਧਰਤੀ ਤੇ ਪੈਰ ਰੱਖਿਆ। ਕੋਰੋਨਾ ਮਹਾਮਾਰੀ ਕਾਰਨ ਸਾਲ 2020 ਵਿੱਚ ਸਿਰਫ 1,04,000 ਪ੍ਰਵਾਸੀ ਕੈਨੇਡਾ ਪਹੁੰਚ ਸਕੇ ਸਨ, ਜਦਕਿ ਟਰੂਡੋ ਸਰਕਾਰ ਵੱਲੋਂ 2019 ਵਿੱਚ 3,41,000 ਪ੍ਰਵਾਸੀਆਂ ਦਾ ਸਵਾਗਤ ਕੀਤਾ ਗਿਆ ਸੀ। ਕੋਰੋਨਾ ਮਹਾਮਾਰੀ ਦੇ ਮੱਦੇਨਜ਼ਰ ਲਾਗੂ ਯਾਤਰਾ ਪਾਬੰਦੀਆਂ ਕਾਰਨ ਕੈਨੇਡਾ ਸਰਕਾਰ ਮੁਲਕ ਵਿੱਚ ਮੌਜੂਦ ਕੌਮਾਂਤਰੀ ਵਿਦਿਆਰਥੀਆਂ ਅਤੇ ਆਰਜੀ ਵਿਦੇਸ਼ੀ ਕਾਮਿਆਂ ਵੱਲ ਧਿਆਨ ਕੇਂਦਰਿਤ ਕਰ ਰਹੀ ਹੈ। ਕੌਮਾਂਤਰੀ ਵਿਦਿਆਰਥੀਆਂ ਲਈ ਰੱਖੀਆਂ 40,000 ਅਰਜ਼ੀਆਂ ਦਾ ਕੋਟਾ 24 ਘੰਟਿਆਂ ਵਿੱਚ ਪੂਰਾ ਹੋ ਗਿਆ, ਜਦਕਿ ਆਖਰੀ ਮਿਤੀ ਨਵੰਬਰ 23 ਦੱਸੀ ਗਈ ਹੈ। ਇਸ ਤੋਂ ਇਲਾਵਾ ਐਕਸਪ੍ਰੈਸ ਐਂਟਰੀ ਰਾਹੀਂ ਹਜ਼ਾਰਾਂ ਦੀ ਗਿਣਤੀ ਵਿੱਚ PR ਦੇ ਸੱਦੇ ਭੇਜੇ ਜਾ ਰਹੇ ਹਨ। ਇਸ ਰਾਹੀਂ 60% ਨਵੇਂ ਪ੍ਰਵਾਸੀ ਕੈਨੇਡਾ ਪਹੁੰਚਦੇ ਹਨ। 13 ਫਰਵਰੀ ਨੂੰ ਕੱਢੇ ਡਰਾਅ ਵਿੱਚ 27,332 ਉਮੀਦਵਾਰਾਂ ਨੂੰ PR ਦੀ ਅਰਜ਼ੀ ਦਾਖਲ ਕਰਨ ਦਾ ਸੱਦਾ ਦਿੱਤਾ ਗਿਆ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਐਕਸਪ੍ਰੈਸ ਐਂਟਰੀ ਡਰਾਅ ਮੰਨਿਆ ਜਾ ਰਿਹਾ ਹੈ।
ਤੇ ਉਧਰ ਮੌਜੂਦਾ ਅਮਰੀਕੀ ਸਰਕਾਰ ਵਿੱਚ ਭਾਰਤੀ ਮੂਲ ਦੇ ਅਮਰੀਕੀ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹਨ। ਇਸ ਕੜੀ ਦੇ ਵਿੱਚ ਨੀਰਾ ਟੰਡਨ ਦਾ ਨਾਂ ਸ਼ਾਮਿਲ ਹੋ ਗਿਆ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੀ ਟੀਮ ਵਿੱਚ ਨੀਰਾ ਟੰਡਨ ਨੂੰ ਸੀਨੀਅਰ ਸਲਾਹਕਾਰ ਥਾਪਿਆ ਗਿਆ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਮਾਰਚ ਵਿੱਚ ਨੀਰਾ ਨੂੰ ਮੈਨੇਜਮੈਂਟ ਅਤੇ ਬਜਟ ਦਫ਼ਤਰ ਦੀ ਡਾਇਰੈਕਟਰ ਨਾਮਜ਼ਦ ਕੀਤਾ ਗਿਆ ਸੀ, ਪਰ ਸਿਆਸੀ ਵਿਰੋਧਤਾ ਦੇ ਕਾਰਨ ਉਹਨਾਂ ਨੇ ਨਾਮਜ਼ਦਗੀ ਵਾਪਸ ਲੈ ਲਈ ਸੀ। ਡੈਮੋਕ੍ਰੇਟਸ ਸਦਨ ਵਿੱਚ ਉਸ ਲਈ ਲੋੜੀਂਦੀਆਂ ਵੋਟਾਂ ਹਾਸਲ ਕਰਨ ਵਿੱਚ ਨਾਕਾਮਯਾਬ ਰਹੇ ਸਨ। ਹੁਣ ਨੀਰਾ ਟੰਡਨ ਨੂੰ ਸੀਨੀਅਰ ਸਲਾਹਕਾਰ ਨਿਯੁਕਤ ਕੀਤਾ ਗਿਆ। ਸੈਂਟਰ ਫॉर ਅਮਰੀਕਨ ਪ੍ਰੋਗਰੈਸ ਦੇ ਸੰਸਥਾਪਕ ਜੌਨ ਪੋਡੈਸਟਾ ਦਾ ਕਹਿਣਾ ਹੈ ਕਿ ਬਾਈਡਨ ਪ੍ਰਸ਼ਾਸਨ ਨੂੰ ਨੀਰਾ ਦੀ ਬੌਧਿਕ ਸਮਝ, ਲਗਨ ਅਤੇ ਸਿਆਸੀ ਮਾਮਲਿਆਂ ਦੀ ਚੰਗੀ ਸਮਝ ਹੋਣ ਦਾ ਲਾਭ ਮਿਲੇਗਾ। ਪੋਡੈਸਟਾ ਨੇ ਕਿਹਾ ਕਿ ਨੀਰਾ ਦੇ ਬਾਈਡਨ ਪ੍ਰਸ਼ਾਸਨ ਵਿੱਚ ਹੀ ਨੀਤੀ ਸੰਬੰਧੀ ਬਹੁਤ ਸਾਰਾ ਕੰਮ ਕੀਤਾ ਗਿਆ। ਭਾਰਤੀ ਮੂਲ ਦੀ ਨੀਰਾ ਟੰਡਨ ਸਾਲ 2016 ਦੀਆਂ ਰਾਸ਼ਟਰਪਤੀ ਚੋਣਾਂ ਵਿੱਚ ਸਾਬਕਾ ਅਮਰੀਕੀ ਵਿਦੇਸ਼ ਮੰਤਰੀ ਅਤੇ ਡੈਮੋਕ੍ਰੈਟਿਕ ਉਮੀਦਵਾਰ ਹਿਲੇਰੀ ਕਲਿੰਟਨ ਦੀ ਕਰੀਬੀ ਸਹਾਇਕ ਰਹੀ ਹੈ। ਨੀਰਾ ਨੇ ਓਬਾਮਾ ਸਰਕਾਰ ਵਿੱਚ ਕਿਫਾਇਤੀ ਦੇਖਭਾਲ ਐਕਟ ਨੂੰ ਪਾਸ ਕਰਨ ਵਿੱਚ ਵੀ ਸਹਾਇਤਾ ਕੀਤੀ। ਤੇ ਕੈਲੀਫੋਰਨੀਆ ਦੀ ਬਜਟ ਯੋਜਨਾ ਟੈਕਸ ਮਾਲੀਏ ਦੇ ਵਾਧੇ ਨੂੰ ਦਰਸਾਉਂਦੀ ਹੈ। ਕੈਲੀਫੋਰਨੀਆ ਦੇ ਗੈਵਿਨ ਨਿਊਜ਼ਮ ਨੇ $268 ਬਿਲੀਅਨ ਦੇ ਰਾਜ ਦਾ ਬਜਟ ਪ੍ਰਸਤਾਵ ਰੱਖਿਆ, ਜੋ ਕਿ ਰਾਜ ਦੀ ਮੌਜੂਦਾ ਖਰਚ ਯੋਜਨਾ ਨਾਲੋਂ 1/3 ਵੱਡਾ ਹੈ, ਜੋ ਰਾਜ ਦੇ ਟੈਕਸ ਮਾਲੀਆ ਤੇ ਸੰਘੀ ਪ੍ਰੇਰਣਾ ਪੈਸੇ ਦੁਆਰਾ ਵਧਾਇਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ $76 ਬਿਲੀਅਨ ਦਾ ਵਾਧੂ ਸਰਪਲਸ ਮਹਾਮਾਰੀ ਵਾਲੇ ਰਾਜ ਤੋਂ ਸਭ ਤੋਂ ਵੱਧ ਆਬਾਦੀ ਵਾਲੇ ਰਾਜ ਨੂੰ ਵਾਪਸ ਲਿਆਉਣ ਦਾ ਮੌਕਾ ਦਿੰਦਾ ਹੈ। ਨਾ ਸਿਰਫ ਸਿਹਤਯਾਬੀ ਲਈ, ਬਲਕਿ ਬੁਨਿਆਦੀ ਢਾਂਚੇ ਅਤੇ ਸਮਾਜਿਕ ਪ੍ਰੋਗਰਾਮਾਂ ਵਿੱਚ ਸੁਧਾਰ ਲਿਆਉਣ ਦੇ ਨਾਲ-ਨਾਲ ਗਰੀਬ ਅਤੇ ਮੱਧ ਵਰਗ ਦੇ ਵਸਨੀਕਾਂ ਨੂੰ ਵੀ ਲਾਭ ਹੋਵੇਗਾ। ਉਹਨਾਂ ਨੇ ਇਸ ਯੋਜਨਾ ਨੂੰ ਇਤਿਹਾਸਕ ਦੱਸਿਆ। This is an historic, transformational budget. This is not a budget that plays small ball. We're not playing in the margins. We're not trying to fail more efficiently. We're trying to do things the state has talked about but never been able to accomplish because we never had the resources to do it. This is not a modest commitment to address the issue of homelessness in the state. This is simply without precedent. Put it in perspective, this is a 2-year commitment. Last year, we had an historic budget investment of about $1.3 billion. You can see a multiple of that over the next 2 fiscal years that we're proposing to get 65,000 people off the streets and placed into support. That's significant. When you are enjoying a 76+ billion and growing operating surplus, I don't think it's time to do tax increases. I say that with respect. I support our progressive tax system, and that progressive tax system by definition affords opportunities to batten down the hatches, build reserves, pay down debt, and make the kinds of investments that we're making here today. ਕੈਲੀਫੋਰਨੀਆ ਦੇ ਵੈਂਡਨਬਰਗ 에ਅਰ ਫੋਰਸ ਬੇਸ ਦਾ ਨਾਮ ਬਦਲ ਕੇ US ਸਪੇਸ ਫੋਰਸ ਬੇਸ ਰੱਖਿਆ ਗਿਆ। ਇਸ ਬੇਸ ਦਾ ਨਾਮ ਬਦਲਣ ਦੀ ਕਾਰਵਾਈ ਬੇਸ ਦੇ ਪਰੇਡ ਮੈਦਾਨ ਵਿੱਚ ਦੁਪਹਿਰ ਦੇ ਇੱਕ ਸਮਾਰੋਹ ਦੌਰਾਨ ਕੀਤੀ ਗਈ। ਇਸ ਦਾ ਨਾਮ ਬਦਲ ਕੇ ਵੈਂਡਨਬਰਗ ਸਪੇਸ ਫੋਰਸ ਬੇਸ ਰੱਖ ਦਿੱਤਾ ਗਿਆ। ਇਹ ਬੇਸ ਡਿਫੈਂਸ, ਸਾਇੰਸ ਅਤੇ ਕਮਰਸ਼ੀਅਲ ਉਦੇਸ਼ਾਂ ਲਈ ਬੈਲਿਸਟਿਕ ਮਿਜ਼ਾਈਲ ਨੂੰ ਟੈਸਟ ਕਰਨ ਦੇ ਨਾਲ ਔਰਬਿਟਲ ਦੀ ਲਾਂਚ ਵੀ ਕਰਦਾ ਹੈ। ਇਸ ਸਪੇਸ ਫੋਰਸ ਨੂੰ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਦੇ ਦੌਰਾਨ 2019 ਵਿੱਚ 6ਵੀਂ ਸੈਨਿਕ ਸ਼ਾਖਾ ਦੇ ਰੂਪ ਵਿੱਚ ਬਣਾਇਆ ਗਿਆ ਸੀ। ਇਸ ਵਿੱਚ 에ਅਰ ਫੋਰਸ ਸਪੇਸ ਕਮਾਂਡ ਨੂੰ ਸੌਂਪੇ ਗਏ ਕਰਮਚਾਰੀਆਂ ਨੂੰ ਮੁੜ ਸਪੇਸ ਫੋਰਸ ਨੂੰ ਸੌਂਪਿਆ ਗਿਆ। ਇਸ ਸੰਬੰਧੀ ਸਪੇਸ ਫੋਰਸ ਦੀ ਸਥਾਪਨਾ ਲਈ ਹਵਾਈ ਫੌਜ ਦੀਆਂ ਕਿਰਿਆਵਾਂ ਦਾ ਮੁੜ ਡਿਜ਼ਾਈਨ ਕਰਨਾ ਸਪੇਸ ਫੋਰਸ ਦੇ ਲਈ ਇੱਕ ਵੱਖਰਾ ਸੱਭਿਆਚਾਰ ਅਤੇ ਪਛਾਣ ਸਥਾਪਿਤ ਕਰਨ ਦੇ ਲਈ ਮਹੱਤਵਪੂਰਨ ਹੈ। ਇਸ ਦੇ ਇਲਾਵਾ ਵੈਂਡਨਬਰਗ ਦੀ ਹੋਸਟ ਇਕਾਈ 30ਵੀਂ ਸਪੇਸ ਵਿੰਗ ਨੂੰ ਸਪੇਸ ਲਾਂਚ ਡੇਟਾ 30 ਦਾ ਨਾਮ ਦਿੱਤਾ ਜਾ ਰਿਹਾ ਹੈ। ਵੈਂਡਨਬਰਗ ਦੀ ਅਸਲ ਵਿੱਚ 1941 ਵਿੱਚ ਟੈਂਕ ਅਤੇ ਤੋਪਖਾਨਾ ਆਦਿ ਦੀ ਸਿਖਲਾਈ ਲਈ ਇੱਕ ਸੈਨਾ ਦੀ ਚੌਂਕੀ ਕੈਂਪ ਵਜੋਂ ਸਥਾਪਨਾ ਕੀਤੀ ਗਈ ਸੀ। ਇਸ ਦੀ ਖੇਤਰੀ ਸਥਿਤੀ ਨੇ ਇਸ ਨੂੰ ਮਿਜ਼ਾਈਲ ਪ੍ਰੀਖਿਆਵਾਂ ਅਤੇ ਆਰਬਿਟ ਲਾਂਚ ਕਰਨ ਲਈ ਢੁਕਵਾਂ ਬਣਾਇਆ। In 1958, not far from where I am standing right now, Major General David Wade spoke at the dedication ceremony of Vandenberg Air Force Base, and he predicted the air here will resound with the thunder of rocket engines. Well, of course, he was right. And in a few months, we will launch number 2000 here on the Western Range, an exclamation point underscoring more than 6 decades of dedication, persistence, and commitment to assure American access to space. The success of Space Launch Delta 30 will depend on the continued collaboration across every member of the unit, blue threads and brown threads alike. We will always be Team Vandenberg. Our nation expects that of us, and our profession demands nothing less.
As stated earlier, today is more than a ceremony. It is the assumption of a proud and priceless heritage that provides us the foundation to write the course of history.